अस्सलाम वालेकुम जी एन प्यार परी सत श्री अकाल आदाब। मैं हाँ थोड़ा अपना होस्ट शाहिद शबीर बाबा जी और तुसी देख रहे हो रेडियो साढ़े वाला एंड वैब टीवी साढ़े वाला। अज थोड़े वास्ते एक बहुत ही एक दर्द भरी दास्तान लैके आया। आप गल करते हैं विछोड़े की, सन 47 की, जिवें कि कहा जाता खोरे सच 47 दे बिटर ट्रुथ्स ऑफ 1947, लहू की लकीर, वंड कह लो, विछोड़ा कह लो, पार्टीशन कह लो, पंजाबियों वास्ते जिन्हें भी नाम बोलोगे तुसी थोड़े ने। आज दी स्टोरी जिहड़ी है मैं असी इहदे ते काफ़ी पहले रिसर्च कर चुके हैं और उहदे बाद असी अज सही जिहड़े कहिंदे ने कि राइट परसन जिहड़े ने उहनां तक आपां पहुंचे हैं उहनां नाल गल करन वास्ते। कि एक स्टोरी इस तरह है कि बाबा गुरु नानक साहिब सिख पंथ के पहले पातशाह जिहड़े ने उन्हां दी 18वीं तो 19वीं कुल की गल हो रही है। 18वीं तो 19वीं कुल उन्हां दी हो रही है। 16वीं कुल तो असीं शुरू करदे हां जिथे कि बाबा खेम सिंह बेदी जी दे मतलब जिक्र आंदा है। और नॉर्थ वैसट पंजाब दे विच कलर एक इलाका पैंदा है जिहड़ी कि अजकल तहसील कलर सईदा है और डिस्ट्रिक्ट जिहड़ी है इसकी रावलपिंडी है। ठीक है जी, इह नॉर्थ वैसट पंजाब का हिस्सा है और नॉर्थ वैसट पंजाब का यह वो हिस्सा है जिहड़ा कि बिल्कुल तुसी अगर मैप ते देखो तो कश्मीर दे बिल्कुल धान गली दे नाल ही बिल्कुल जाके लग जांदा है। सो अगर तुसी गूगल करोगे ते लाहौर तो मंदरा तो रवात तो तुसी डाइवर्ट हुंदे हो राइट साइड दे उत्ते लाहौर तो आंदे होए ते कलर रोड ते आंदे हो। कलर तो फिर तुसी अगे आंदा जांदा चवा खालसा, डेरा खालसा, थवा खालसा, चवा खालसा, इस तरह करके ये पिंड जिहड़े ने इन्हां दे नाल बहुत ही दर्दनाक किस्म दीआं स्टोरीआं जुड़ियां होईआं ने। 47 दे विच कह लवोगे तुसीं सही खून रेस जिहड़े मार के होए ने वो इस इलाके दे विच होए ने, जां नहत्ते लोगों नूं जिहड़ा इत्थे मारिया गया उहदी बहुत ही दर्दनाक दास्तान जिहड़ी है तुहानूं थोहा खालसा तों मिलदी है। थोहा खालसा की भी स्टोरी आपां अज तुहानूं दिखाउणी है। ठीक है जी, पर उस तों पहले असीं बाबा इह तुहाडे नाल बैठे हुए जिहड़े भाई साहब ने ये 18वीं और 19वीं कुल है बाबा गुरु नानक साहिब दी। ये जिहड़े बजुर्ग बैठे हुए ने ये डायरैक्टली डिसेंडेड ने बाबा गुरु नानक साहिब दे और बाबा खेम सिंह जिहड़े बेदी ने उहनां दे कह लवो तुसी कि पड़पोते ने। उहनां दी जिहड़ी पोतरी है उहनां दे बेटे दा नाम सी गुरबख्श सिंह जी, बाबा गुरबख्श सिंह बेदी। और बाबा गुरबख्श सिंह बेदी जी जिहड़ी अगों बेटी सी उह सन बलवंत कौर, और बलवंत कौर 47 ਦੇ ਵਿੱਚ ਕਨਵਰਟ ਹੋਏ ਇਸਲਾਮ ਦੇ ਵਿੱਚ। ਉਹਨਾਂ ਦਾ ਨਾਮ ਹੋਇਆ ਜ਼ੈਨਬ ਬੀਬੀ, ਔਰ ਜ਼ੈਨਬ ਬੀਬੀ ਜਿਹੜੀ ਹੈ ਉਹਨਾਂ ਦੇ ਇੱਕ ਸਾਹਿਬਜ਼ਾਦੇ ਜਿਹੜੇ ਨੇ ਦੁਨੀਆ ਤੋਂ ਜਾ ਚੁੱਕੇ ਨੇ ਔਰ ਦੂਸਰੇ ਸਾਹਿਬਜ਼ਾਦੇ ਜਿਹੜੇ ਨੇ ਛੋਟੇ ਜਿਹੜੇ 47 ਦੇ ਵਿੱਚ ਹੀ ਪੈਦਾ ਹੋਏ ਸਨ ਇਹ ਉਹ ਸਾਹਿਬ ਨੇ। ਔਰ ਮੈਂ ਕਹਾਂਗੇ ਕਿ ਅਸੀਂ ਬੜੇ ਵਡਭਾਗੀ ਹਾਂ ਕਿ ਸਾਡਾ ਅੱਜ ਇਹਨਾਂ ਦੇ ਦਰਸ਼ਨ ਹੋਏ ਔਰ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਮਿਲ ਰਿਹਾ। ਠੀਕ ਹੈ ਜੀ, ਅੱਗੇ ਜ਼ਿਆਦਾ ਹਾਇਲ ਨਹੀਂ ਹੁੰਦੇ, ਇਹ ਸੀ ਇਸ ਚੀਜ਼ ਦੀ ਸ਼ੁਰੂਆਤ ਕਿ ਅਸੀਂ ਤੁਹਾਨੂੰ ਅੱਜ ਦਿਖਾਉਣਾ ਕੀ ਚਾਹ ਰਹੇ ਹਾਂ। ਅਤੇ ਅਸਲਾਮ ਵਾਲੇਕੁਮ ਜੀ, ਮੇਰਾ ਨਾਮ ਜੀ ਜ਼ਾਹੂਰ ਅਹਿਮਦ ਹੈ, ਵਾਲਦ ਮੰਮਦੀਨ। ਮਾਈ ਦਾ ਨਾਮ ਪੁਰਾਣਾ ਬਲਵੰਤ ਕੌਰ ਔਰ ਵਾਲਦ ਦਾ ਨਾਮ ਕੰਤਾਰ ਸਿੰਘ। ਮੈਂ ਉਹਨਾਂ ਦਾ ਬੇਟਾ ਹਾਂ, ਜ਼ਾਹੂਰ ਅਹਿਮਦ। ਮੇਰਾ ਇੱਕ ਭਾਈ ਸੀ, ਉਹ ਮਰ ਗਿਆ। 3 ਭੈਣਾਂ ਸਨ, ਉਹ ਵੀ ਬੇਚਾਰੀਆਂ ਦੁਨੀਆਂ ਤੋਂ ਚਲੀਆਂ ਗਈਆਂ। ਮਾਈ ਮੇਰੀ ਮੈਂ ਸੁਰ ਸੰਭਾਲੀ ਤਾਂ ਉਸਦਾ ਜ਼ਹਿਨੀ ਤਵਾਜ਼ਨ ਨਹੀਂ ਸੀ ਠੀਕ, ਕਿਉਂਕਿ ਭੈਣਾਂ ਭਰਾਵਾਂ ਨੂੰ ਵਿਛੜੀ ਸੀ। ਅਭਜੀਰਾ ਵੀ ਜਿਸਦਾ ਬੇਟਾ ਮੇਰੇ ਨਾਲ ਹੈ, ਉਹ ਵੀ ਬੇਚਾਰੀ ਬੱਚੇ ਪੈਦਾ ਹੋਏ, ਉਹ ਵੀ ਬਾਅਦ ਦੀ ਜ਼ਹਿਨੀ ਤਵਾਜ਼ਨ ਛੋੜ ਗਈ। ਮਾਈਕ ਕੋਲ ਕਰ ਸੋ ਥੋੜਾ ਹੋਰ। ਇਸ ਵਾਸਤੇ ਮੈਂ ਫੁੱਲ ਅਖਤਿਆਰਾ ਆਪਣੇ ਪੌਜੇ ਮਨੀਰ ਅਰਸ਼ਦ ਨੂੰ ਦਿੱਤੇ ਕਿ ਤੂੰ ਜੋ ਮਰਜ਼ੀ ਕਰ, ਕਿਉਂ ਮੇਰੀ ਉਮਰ ਹੋ ਗਈ ਹੈ 74 ਸਾਲ। ਮੈਂ ਵੀ ਦਿਨ ਪਰ ਦਿਨ ਪਰੇਸ਼ਾਨ ਹੀ ਪਰੇਸ਼ਾਨ ਔਰ ਬਿਮਾਰ ਰਹਿਣਾ। ਇਸ ਵਾਸਤੇ ਬਰਾਏ ਮਿਹਰਬਾਨੀ ਕਰਕੇ ਮੇਰੇ ਹਾਲ 'ਤੇ ਕਰਮ ਕੀਤਾ ਜਾਏ, ਮਿਲਣਾ ਚਾਹੀਦਾ। ਬਾਬਾ ਜੀ, ਤੁਸਾਂ ਦੇ ਜਿਹੜੇ ਪਰਦਾਦੇ ਨੇ ਉਹਨਾਂ ਦਾ ਕੀ ਨਾਮ ਸੀ? ਤੁਸਾਂ ਦਾ ਪਰਨਾਨੇ ਜਿਹੜੇ ਸਨ, ਨਾਮ ਦੱਸੋ ਉਹਨਾਂ ਨਾਲ ਪਹਿਲੇ। ਬਾਬਾ ਮਹਲਾ ਵਾਲਿਆਂ ਦਾ ਨਾਮ? ਬਾਬਾ ਮਹਲਾ ਵਾਲੇ ਦਾ ਨਾਮ
ਬਾਬਾ ਖੇਮ ਸਿੰਘ, ਬਾਬਾ ਖੇਮ ਸਿੰਘ ਉਹਨਾਂ ਦਾ ਬੇਟਾ ਗੁਰਬਖਸ਼ ਸਿੰਘ ਦਾ ਮੈਂ ਦੋਤਰ ਹਾਂ। ਗੁਰਬਖਸ਼ ਸਿੰਘ ਦਾ ਦੱਸੋ ਨਾ ਪਹਿਲੇ ਆਪਣੇ ਨਾਨੇ ਦਾ। ਬਾਈ ਗੁਰਬਖਸ਼ ਸਿੰਘ ਦਬਾਤਰੀ ਦੇ ਮੈਜਿਸਟਰੇਟ ਵੀ ਰਹੇ ਤਹਿਸੀਲ ਕਲਰ ਸੈਦਮ ਵਿੱਚ ਜੀ ਜੀ, ਔਰ ਉਹਨਾਂ ਦਾ ਇੱਕ ਭਾਈ ਸੀ ਅਰਜੀਤ ਸਿੰਘ ਜੋ ਆਰਮੀ ਦਾ ਕੈਪਟਨ ਸੀ ਜੀ ਜੀ ਬਿਲਕੁਲ। ਤੇ ਬਾਬਾ ਜੀ ਮੈਨੂੰ ਇਹ ਦੱਸੋ ਕਿ ਤੁਸਾਂ ਦੀਆਂ ਜਿਹੜੀ ਵਾਲਦਾ ਸੀ ਕਿਤਨੀਆਂ ਭੈਣਾਂ ਸਨ? ਦੋ ਭੈਣਾਂ ਸਨ। ਦੂਸਰੀ ਭੈਣ ਉਹਨਾਂ ਕੇ ਨਾਮ ਸਾਂ? ਦੂਸਰੀ ਭੈਣ ਉਹਦਾ ਨਾਮ ਮੈਨੂੰ ਨਹੀਂ ਪਤਾ ਕਿਉਂਕਿ ਐਵੇਂ ਮੈਂ। ਠੀਕ ਹੈ ਜੀ, ਦੂਸਰੀ ਭੈਣ ਦਾ ਨਾਮ ਨਹੀਂ ਤੁਸੀਂ ਪਤਾ। ਤੇ ਬੀਬੀ ਬਲਵੰਤ ਕੌਰ ਜਿਹੜੇ ਸਨ, ਇਹਨਾਂ ਦੀ ਸ਼ਾਦੀ ਕਿਸ ਨਾਲ ਹੋਈ ਸੀ? ਪਹਿਲੇ ਸਿੱਖ ਵਾਲਾ ਨਾਮ ਦੱਸੋ। ਕਰਤਾਰ ਸਿੰਘ। ਕਰਤਾਰ ਸਿੰਘ ਨਾਲ ਹੋਈ। ਠੀਕ ਹੈ ਜੀ, ਤੇ ਉਹ ਕਿਸਨੇ ਪੁੱਤਰ ਸਨ? ਕਰਤਾਰ ਸਿੰਘ ਹੀਰਾ ਸਿੰਘ ਨੇ ਪੁੱਤਰ ਸਨ। ਤੇ ਇਹਨਾਂ ਦੀ ਆਪਸ ਵਿੱਚ ਕੀ ਰਿਸ਼ਤੇਦਾਰੀਆਂ ਸਨ ਬਾਬਾ ਗੁਰਬਖਸ਼ ਸਿੰਘ ਨਾਲ? ਉਹ ਮਮਲੇਰ ਮਸੇਰ ਸਨ ਜਾਂ ਕੀ ਸਨ? ਇਹ ਸਰਕਾਰ ਮੈਨੂੰ ਕੋਈ ਸੂਰਤ ਨਹੀਂ ਹੈ, ਮੈਂ ਹੁਣ ਮਾਰਾਂ ਪਿਆ। ਠੀਕ ਹੈ ਜੀ, ਸਿਰਫ ਇਤਨਾ ਪਤਾ ਹੈ ਕਿ ਮੇਰੀ ਮਾਈ ਜਿਹੜੀ ਹੈ ਬਾਬਾ ਗੁਰਬਖਸ਼ ਸਿੰਘ ਦੀ ਪੋਤਰੀ ਸੀ, ਧੀ ਸੀ, ਬਾਬਾ ਗੁਰਬਖਸ਼ ਸਿੰਘ ਦੀ ਧੀ ਸੀ, ਬਾਬਾ ਕਰਮਬਖਸ਼ ਦੀ ਪੋਤਰੀ ਸੀ। ਅੱਛਾ ਬਾਬਾ ਜੀ, ਗੱਲ ਦੱਸੋ ਤੁਸੀਂ ਬੇਹੋਰੀ ਕੀ ਦੱਸਣੇ ਰਹੇ? ਤੁਸੀਂ ਮਾਈਕ ਕੋਲ ਕਰੋ ਨਾ ਥੋੜ੍ਹਾ। ਮਾਈ ਹੋਰੀ ਇਹੀ ਦੱਸਣੇ ਸੀ ਕਿ ਮੇਰਾ ਸਾਰਾ ਖਾਨਦਾਨ ਸੜ ਬਲ ਗਿਆ, ਕੁਝ ਉਜੜ ਗਿਆ, ਮੈਂ ਰਹਿ ਗਈ ਇਕੱਲੀ। ਉਹ ਦਿਨ ਪਰ ਦਿਨ ਬਸ ਰੋੜੇ ਰਹਿਣੇ ਸਨ ਗਲੀਆਂ ਵਿੱਚ, ਪਰਚਾਉਣ ਹੀ ਪਰਚਾਉਣ। ਤੇ ਕੀ ਦੱਸਣੇ ਸੀ ਅਸੀਂ ਨਵਾਬਾਂ ਨੇ ਧੀ ਪੁੱਤਰ? ਇਹ ਦੱਸਣੇ ਸੀ ਕਿ ਕੱਲਰ ਸ਼ਹਿਰ ਵਿੱਚ ਮੱਲ ਜਿਹੜਾ ਉਹ ਮੇਰੇ ਦਾਦਾ ਜੀ ਦਾ, ਔਰ ਪਿੰਡੀ ਕੋਠੀ ਸਾਹੀਵਾਲ ਕੋਠੀ 100 ਮਰੱਬਾ ਸਾਹੀਵਾਲ ਵਿੱਚ, ਇਹ ਮੇਰੇ ਦਾਦਾ ਜੀ ਦਾ। ਤੇ ਬਾਬਾ ਜੀ ਤੁਸਾਂ ਕੀ ਕੋਈ ਮਿਲਣੇ ਵਾਸਤੇ ਦੁਬਾਰਾ ਨਹੀਂ ਆਇਆ ਕੋਈ ਵੀ ਬੇਦੀ ਪਰਿਵਾਰ ਵਿੱਚੋਂ? ਆਏ ਨਹੀਂ ਥਾ ਕੱਲਰ ਸੈਦਮ ਵਿੱਚ ਜੀ ਜੀ। ਸਾਡੇ ਖਾਨਦਾਨ ਦੇ ਕੁਝ ਬੰਦੇ, ਇੱਕ ਸ਼ੇਖ ਰਿਆਜ਼ ਸੀ ਕੱਲਰ ਸੈਦਮ ਵਿੱਚ ਜੀ ਜੀ, ਜਿਹੜਾ ਸਾਡਾ ਕੁਝ ਵੀ ਨਹੀਂ ਸੀ ਲੱਗਣਾ, ਉਸ ਥੰਮੀ ਕਹਿੰਦੇ ਉਹਨਾਂ ਕੋਲ ਪਤਾ ਨਹੀਂ ਕੋਈ 10-20 ਲੱਖ ਰੁਪਇਆ ਰਕਮ ਹੀ ਲੈ ਲਈ ਸੀ, ਮੈਂ ਤੁਹਾਡਾ ਮਾਲ ਠੀਕ ਕਰਾ ਸਾਂ ਤੇ ਖਾ ਪੀ ਗਿਆ। ਜਿਹੜੇ ਹੁਣ ਵੀ ਕਹਿੰਦੇ ਕਿ ਸਾੜਾ ਪਿਓ ਸੀ ਆਪਣਾ ਮਹਮਦੀਨ, ਪਰ ਉਹ ਕੰਮੋਂ ਕੀ ਸੁਹਾਏ? ਅੱਛਾ, ਉਹ ਕੰਮੋਂ ਕੀ ਦੇ? ਉਹਨਾਂ ਨਾਲ ਤਲਕ ਕੋਈ ਨਹੀਂ ਹੈ ਬਾਬਾ ਗੁਰਬਖਸ਼ ਸਿੰਘ ਨਾਲ? ਕੱਖ ਵੀ ਨਹੀਂ। ਠੀਕ ਹੈ ਬਾਬਾ ਜੀ, ਤੇ ਤੁਸਾਂ ਮਤਲਬ ਕਿ ਆਪਣੇ ਜਿਹੜਾ ਵਿਛੜਿਆ ਪਰਿਵਾਰ ਹੈ ਬੇਦੀ ਪਰਿਵਾਰ ਸਾਰਾ ਜਿਹੜਾ ਹੈ ਉਹ ਪਹੁੰਚਿਆ ਵਾ ਲੁਧਿਆਣੇ ਜੀ ਜੀ, ਤੇ ਇੱਕ ਗੱਦੀ ਉਹਨਾਂ ਦੀ ਲੁਧਿਆਣੇ ਵਿੱਚ ਹੈ ਔਰ ਦੂਸਰੀ ਉਹਨਾਂ ਦੀ ਜਿਹੜੀ ਹੈ ਉਹ ਹੈ ਮੇਰਾ ਖਿਆਲ ਹੈ ਕਿ ਇੱਕ ਹੋਰ ਕੋਈ ਜਗ੍ਹਾ ਦੱਸਣੇ ਨੇ। ਤਹਿਸੀਲ ਉਹਨਾਂ ਨੂੰ ਦੀਪਾਲਪੁਰ ਲੱਗਦੀ ਹੈ, ਗੁਰਤਾਜ ਸਿੰਘ ਜਗ੍ਹਾ ਨਾਲ ਆਇਆ। ਅੱਛਾ, ਨਹੀਂ ਨਹੀਂ ਉਹ ਪਾਰ ਜਦੋਂ ਸਾਰੇ ਪਾਰ ਪਾਰ ਚਲੇ ਪਾਰ ਜਿਹੜੇ ਨਾ ਜਿਹੜੇ ਇੱਥੋਂ ਕਲਰ ਸੈਦਾਂ ਤੋਂ ਗਏ ਨਾ ਜੀ ਜੀ, ਇਹ ਸਾਰੇ ਤਹਿਸੀਲ ਦੀਪਾਲਪੁਰ ਵਿੱਚ ਰਹਿੰਦੇ। ਨਹੀਂ ਦੀਪਾਲਪੁਰ ਤੇ ਪਾਕਿਸਤਾਨ ਹੀ ਸੀ ਹੈ ਨਾ, ਉਹਨਾਂ ਨੂੰ ਲੱਗਦੀ ਹੈ। ਅੱਛਾ, ਐਡ ਸੁਲਮਾਨਕੀ ਦੇ ਨਜ਼ਦੀਕ ਹੈ। ਠੀਕ ਹੈ ਠੀਕ ਹੈ, ਤੇ ਬਾਬਾ ਜੀ ਉਹ ਆਏ ਤੇ ਮਿਲਣ ਨਹੀਂ ਦਿੱਤਾ ਨਾ? ਬਈ ਸਾਨੂੰ ਪਤਾ ਹੀ ਕੋਈ ਨਾ ਚੱਲਿਆ, ਉਹ ਕਰੇ ਆਏ ਸਨ ਭੈਂਟ ਨਹੀਂ ਜੰਗ ਤੋਂ ਪਹਿਲੇ। ਹਾਂ, ਫਿਰ ਮਤਲਬ ਕਿ ਤੁਸਾਂ ਕਿਤਨੀਆਂ ਬੇਹੋਰੇ ਕੇ ਦੱਸਣੇ ਸਨ, ਕਿ ਕੀ ਮੁਸ਼ਕਿਲਾਂ ਆਈਆਂ? ਬੇਹੋਰ ਵਿਚਾਰੇ ਇਹ ਦੱਸਣੇ ਸਨ ਕਿ ਜਿਸ ਵਗੋਂ ਤੋਂ ਉਜੜ ਗਏ, ਮੈਂ ਆਪਣੀ ਪਰੇਸ਼ਾਨੀ ਚ ਰੋਂਦੀ ਰਹਿੰਦੀ ਆ, ਮੇਰਾ ਜ਼ਹਿਨ ਕੰਮ ਛੋੜ ਗਿਆ। ਅੱਛਾ, ਤੇ ਮੁਸਲਮਾਨ ਆਉਣ ਵਾਲਾ ਉਹਨਾਂ ਨਾਲ ਕੀ ਵਾਕਿਆ? ਕਿਉਂਕਿ ਤੁਸਾਂ ਤਾਂ ਪਹਿਲੇ ਦੱਸਣੇ ਹੋ ਕਿ ਨਾਮ ਉਹਨਾਂ ਦਾ ਸਿੱਖ ਵਾਲਾ ਨਾਮ ਸਿਆ ਨਾ। ਮੁਸਲਮਾਨ ਆਉਣ ਦਾ ਵਾਕਿਆ ਇਹ ਹੈ ਕਿ ਮੇਰਾ ਬਾਪ ਜਵਾਨੀ ਦੇ ਵਕਤ, ਉਸ ਵਕਤ ਬੱਚੀਆਂ ਹੀ ਸਨ, ਅਸੀਂ ਬੱਚੇ ਕੋਈ ਨਾ ਸੀ, ਇਰਾਨ ਹੀ ਚਲੇ ਗਏ। ਅੱਛਾ, ਇਰਾਨ ਵਿੱਚ ਕਿਸੇ ਬਜ਼ੁਰਗ ਨੇ ਲੜ ਲੱਗ ਗਏ। ਅੱਛਾ, ਉੱਥੇ ਇਹਨਾਂ ਖਾਣਾ ਪੀਣਾ ਮੁਸਲਮਾਨੀ ਤਰੀਕਾ ਉਸ ਬਜ਼ੁਰਗ ਕੋਲੋਂ ਸਿੱਖਿਆ, ਮੁਸਲਮਾਨੀ ਤਰੀਕਾ ਸਿੱਖ ਲਿਆ। ਤੇ ਜਿਸ ਵਕਤ ਵਾਪਸ ਆਏ ਨਾ ਜੀ, ਉਹ ਡਰਾਈਵਰੀ ਵੀ ਉਧਰ ਹੀ ਸਿੱਖੀ ਆਏ। ਅੱਛਾ, ਇੱਥੇ ਬੱਸ ਹੀ ਨੇ ਆਪਣੇ ਬਾਈ ਨੀ ਸੁੰਦਰ ਸਿੰਘ ਨੀ, ਉਹ ਬੱਸ ਚਲਾਉਣ ਗਏ।
ਪਿੰਡੀ ਜਾਣ, ਮੁਸਲਮਾਨਾਂ ਨਾਲ ਬਹਿਣ, ਖਲਣ, ਖਾਣ ਪੀਣ। ਉਹ ਜਿਸਲੇ ਕਈ ਬੰਦੇ ਅਸੀਂ ਤਾਂ ਭਰਾ ਕੀ ਸ਼ਿਕਾਇਤ ਕਰਨ, ਇਹ ਤਾਂ ਮੁਸਲਮਾਨਾਂ ਨਾਲ ਖਾਣਾ ਪੀਣਾ। ਠੀਕ ਹੈ, ਉਹ ਫਿਰ ਭਰਾ ਮਾਰਨਾ ਤਾਂ ਤਿਆਰ ਹੋਏ ਨੇ। ਇੱਥੋਂ ਫਿਰ ਮਾਈ ਕਿੱਦਾਂ ਸੀ ਤਾਂ ਆਪਣਾ ਬਾਲ ਬੱਚਾ ਨਾਲ ਲੈ ਕੇ ਨੱਸ ਕੇ, ਉਸ ਵੇਲੇ ਤੱਕ ਸਿੱਖ ਹੀ ਸਨ ਜੀ, ਹਾਂ, ਨੱਸੀ ਤਾਂ ਚਲੇ ਗਏ। ਛੱਪਰੀ ਤਰੀਖੀਆਂ ਇੱਕ ਆਬਾਦੀ ਹੈ, ਛੱਪਰੀ ਤਰੀਖੀਆਂ, ਠੀਕ ਹੈ, ਡੇਰੇ ਖਾਲਸੇ ਦੇ ਕੋਲ। ਅੱਛਾ, ਪਹਿਲੂ ਗੇਨ ਡੇਰਾ ਖਾਲਸਾ, ਡੇਰਾ ਖਾਲਸਾ ਸਾਡੀ ਇੱਕ ਮਸ਼ੀਰਾ ਸੀ ਜਿਸਦਾ ਨਾਮ ਸੀ ਜਸਵੰਤ ਕੌਰ। ਅੱਛਾ, ਅਸਾਂ ਸਾਰਿਆਂ ਭੈਣਾਂ ਭਰਾਵਾਂ ਤੋਂ ਵੱਡੀ ਸੀ, ਜਸਵੰਤ ਕੌਰ, ਜਸਵੰਤ ਕੌਰ। ਉੱਥੇ ਗੇਨ ਉਸਨੇ ਆਸਰੇ ਤੇ ਉੱਥੇ ਵੀ ਤੰਗ ਕਰਨਾ ਸ਼ੁਰੂ ਕੀਤਾ, ਫਿਰ ਅੱਗੇ ਚਲੇ ਗਏ ਤਰੀਖੀਆਂ। ਅੱਛਾ, ਤਰੀਖੀਆਂ ਮੁਸਲਮਾਨਾਂ ਦੀ ਕੌਮ ਦੇ ਕੁੰਭਾਰ ਸਨ, ਉਹਨਾਂ ਦੇ ਆਸਰੇ ਤੇ ਰਹਿਣਗੇ ਆਪਣੀ ਕਾਰੋਬਾਰ ਕਰਨੇ ਦੇ। ਉੱਥੇ ਵੀ ਖਤਰਾ ਪਿਆ ਰਹਿਣ, ਫਿਰ ਛੱਪਰੀ ਆ ਰਹੇ, ਛੱਪਰੀ ਚੌਧਰੀ ਬਲਾਦਰੀ ਸੀ, ਉਹਨਾਂ ਆਖਿਆ ਕਿ ਅਗਰ ਤੇਰੀ ਦਿਲੀ ਮਰਜ਼ੀ ਹੈ ਮੁਸਲਮਾਨ ਹੋਣ ਨਹੀਂ, ਤੇਰੇ ਬਾਲਿਆਂ ਦਰ ਵੀ ਕੋਈ ਨਹੀਂ ਤੱਕੀ ਸਕਦਾ। ਠੀਕ ਹੈ, ਫਿਰ 17-18 ਸਾਲ ਉੱਥੇ ਰਹੇ, ਮੈਂ ਪੈਦਾ ਹੀ ਉੱਥੇ ਹੋਇਆ ਛੱਪਰੀ ਗ੍ਰਾਮ ਵਿੱਚ। ਠੀਕ ਹੈ ਜੀ, ਛੱਪਰੀ ਗ੍ਰਾਮ 'ਚ ਤੁਸੀਂ ਪੈਦਾ ਹੋਏ ਤਾਂ ਫਿਰ ਮੁਸਲਮਾਨ ਕਿੱਥੇ ਹੋਏ? ਜਿਸਲੇ ਜੈਸਾ ਹੀ ਗਦਰ ਪਿਆ ਨਾ, ਗਦਰ ਜੈਸਾ ਹੀ ਪਿਆ ਤਾਂ ਬਾਬਾ ਸਾਹਿਬ ਇੱਕ ਨੱਥੜੀ ਵਾਲੀ ਸਰਕਾਰ ਜੀ, ਨੁਥਿਆ ਵਿੱਚ, ਨੁਥਿਆ ਬਾਬਾ ਨੱਥੜੀ ਵਾਲੀ ਸਰਕਾਰ, ਬਾਬਾ ਗੁਲਾਮ ਬਾਦਸ਼ਾਹ। ਅੱਛਾ, ਉਹਨਾਂ ਦੇ ਦਰ ਵਿੱਚ ਜਾ ਕੇ ਨਾ ਕਲਮਾ ਪੜ੍ਹ ਕੇ ਲੀਟਾ ਮੀਟਾ ਦਾੜੀ ਸਾੜੀ ਚੱਟ ਕਰਾ ਦਿੱਤੀ। ਤੇ ਜਿਸਲੇ ਇੱਧਰੋਂ ਉੱਜੜ ਪੁੱਜੜ ਕੇ ਆ ਗਏ ਆਪਣੀ ਕੈਮ ਤੈਮ ਜਗ੍ਹਾ 'ਚ, ਮਕਾਨ ਸੜ ਗਏ ਸਨ, ਕੰਧਾਂ ਖਲਤੀਆਂ ਸਨ, ਲੋਕਾਂ ਸਾੜੀ ਛੱਡੇ, ਸਾੜੀ ਛੱਡੇ ਸੀ, ਕੰਧਾਂ ਖਲਤੀਆਂ ਸਨ, ਆੜੀ ਇੱਟ ਸ਼ਿੱਟ ਇਕੱਠੀ ਕਰੀ, ਮੁੜੀ ਬਨਕਾਠੀ ਕਾਠ ਇਕੱਠਾ ਕਰੀ, ਤਰੇ ਚਾਰ ਕਮਰੇ ਖਲੇ ਕਰੀ ਛੱਡੇ। ਅੱਛਾ, ਫਿਰ ਜਿੱਚਰ ਜ਼ਿੰਦਾ ਰਹੇ ਇਤਰੇ ਇਤਰੇ ਥੋੜੇ ਚੇ ਦੁਕਾਨ ਕਰਨੇ ਦੇ। ਕਿਸ ਚੀਜ਼ ਨੀ ਦੁਕਾਨ ਕਰਨੇ ਸੇ? ਪਰਚੂਨ ਨੀ, ਪਰਚੂਨ ਨੀ ਕਰਨੇ ਸੇ। ਤੇ ਜਦੋਂ ਸਿੱਖੋ ਮੁਸਲਮਾਨ ਹੋਏ ਤਾਂ ਉਹਨਾਂ ਨੂੰ ਕੀ ਨਾਮ ਮਿਲਿਆ? ਨਾਮ ਮੰਮਨ ਦੀਨ, ਸ਼ੇਖ ਮੰਮਨ ਦੀਨ, ਸ਼ੇਖ ਮੰਮਨ ਦੀਨ। ਔਰ ਅੰਮੀ ਔਰਾਂ ਦਾ ਨਾਮ ਬਲਵੰਤ ਕੌਰ ਤੋਂ? ਜ਼ੈਨਬ ਬੀਬੀ, ਜ਼ੈਨਬ ਬੀਬੀ। ਉੱਥੋਂ ਫਿਰ ਇਹਨਾਂ ਦੀ ਮੁਸਲਮਾਨ ਜ਼ਿੰਦਗੀ ਸ਼ੁਰੂ ਹੋਈ। ਬਿਲਕੁਲ, ਫਿਰ ਅੱਗੇ ਅੱਗੇ ਦੱਸਣੇ ਨੇ ਉਸ ਤੋਂ ਬਾਅਦ? ਫਿਰ ਉਸ ਤੋਂ ਬਾਅਦ ਜਿਹੜਾ ਤਾਂ ਵਾਲਦ ਔਰ ਸਨ 62 'ਚ ਫੌਤ ਹੋ ਗਏ ਜੀ। ਜੀ, ਮਾਈ ਬੇਚਾਰੀ ਤਾਂ ਕਈ ਖਾਂਦੀ, ਅਸਾਂ ਜਿਹੜਾ ਸੁਰ ਸੰਭਾਲੀ, ਮਾਈ ਵੀ ਮਰ ਗਈ। ਸਨ 71 'ਚ ਮਾਈ ਮੇਰੇ ਖਿਆਲ ਫੌਤ ਹੋਏ, ਸਨ 71 ਨਹੀਂ, 11ਵੇਂ ਮਹੀਨੇ ਦੀ 8 ਤਾਰੀਖ। ਠੀਕ ਹੈ, ਅਤੇ ਮਾਈ ਹੋਰੀ ਆਪਣੀ ਕੋਈ ਯਾਦਾਸ਼ਤ ਸੁਣਾਉਂਦੇ ਹੋਣ ਬਾਬਾ ਗੁਰਬਖਸ਼ ਸਿੰਘ ਬਾਰੇ, ਆਪਣੇ ਦਾਦੇ ਬਾਰੇ? ਯਾਦਾਸ਼ ਦੇ ਹੀ ਦੱਸਣੇ ਸਨ ਕਿ ਜਿਹੜਾ ਮੇਰਾ ਦਾਦਾ ਸੀ ਜੀ, ਜੀ, ਉਹ ਬੜੇ ਬੜੇ ਗਵਾਈਏ ਡਾਂਸਰ ਆਏ, ਉਹ ਸਾਰੀ ਰਾਤ ਬੈਠੇ ਤਮਾਸ਼ਾ ਦੇਖ ਰਹੇ ਸਨ, ਹੱਸਣੇ ਨਹੀਂ ਸੀ। ਅੱਛਾ, ਕੋਈ ਦੁਨੀਆਂ ਨੇ ਜ਼ੋਰ ਲਾਇਆ ਨਹੀਂ ਸੀ ਹੱਸਣੇ। ਅੱਛਾ, ਕੋਈ ਮੈਰੇ ਦਾ ਇਹ ਮਹਿਰਾ ਗ੍ਰਾਂ ਹੈ, ਇੱਥੇ ਦਾ ਕੋਈ ਯੋਗੀ ਸੀ, ਉਹ ਸਾਂਗ ਪੇਸ਼ ਕੀਤਾ। ਅੱਛਾ, ਪਟਵਾਰੀ 'ਚ? ਪਟਵਾਰੀ 'ਚ ਸਾਂਗ ਪੇਸ਼ ਕੀਤਾ, ਸਾਰੀ ਰਾਤ ਨੱਚਦੇ ਤਰਪਦੇ ਰਹੇ, ਕੋਈ ਨਾ ਬਾਬਾ ਕੁਰਸੀ 'ਤੇ ਬੈਠਾ ਆ, 100 ਰੁਪਇਆ ਬਾਬੇ ਨਾਮ ਰੱਖਿਆ ਸੀ ਉਸਦਾ, ਉਹ ਜਿਹੜਾ ਮੈਨੂੰ ਅਸਾਹ ਦੇ, ਉਹ ਨੱਚਦੇ ਨੱਚਦੇ ਤੰਗ ਪਿਆ, ਸਵੇਰ ਆਉਣ ਵਾਲੀ ਸੀ ਕੋਲ, ਇਸ ਵਾਸਤੇ ਮੰਦਾ ਤਾਂ ਲੋਕ ਬੋਲਣੇ ਸਨ, ਹੁਣ ਮੁਸਲਮਾਨਾਂ ਵੀ ਲੱਭਣੀ ਤਾਂ ਡੱਕੀ ਜੋੜਨ, ਤੋ ਡਰਨੇ ਸੀ ਉਹਨਾਂ ਨੇ, ਰਹਾਉਣੇ ਸੀ ਨੰਗੜੇ ਕਲਰ ਬਾਜ਼ਾਰ, ਇਸ ਵਾਸਤੇ ਬਚਿਆ ਕਿ ਬਾਬੇ ਨੇ ਮਲ ਤੇ ਉੱਤੇ ਬਾਬੇ ਦੀ ਗਣ ਲੱਗੀ ਸੀ, ਚਾਰ ਪਾਸੇ ਗਣਾ ਨੇ ਜੀ, ਬਿਲਕੁਲ ਗਣ ਲੱਗੀ ਸੀ, ਜਿਹੜੀ 2-2 ਮੀਲ ਦੇ ਏਰੀਏ 'ਚ ਫਾਇਰ ਕਰਨੀ ਸੀ, ਤੇ ਕੋਈ ਬੰਦਾ ਇਸ ਬਾਜ਼ਾਰ 'ਚ ਦਾਖਲ ਨਹੀਂ ਹੋਇਆ, ਸੜਨ ਤੋਂ ਬਚ ਗਿਆ, ਕਲਰ ਬਚ ਗਿਆ, ਕਲਰ ਬਚ ਗਿਆ, ਜਿਹੜੇ ਇਸ ਵਕਤ ਆਪਣੇ ਮਾਜਰ ਬਲਾਦਰੀ ਦੇ ਕਬਜ਼ਿਆਂ ਵਿੱਚ ਚੰਦ ਜਗ੍ਹਾ। ਠੀਕ ਹੈ, ਇਹ ਤੁਸੀਂ ਆਪਣੀਆਂ ਅੱਖਾਂ ਨਾਲ ਥਵਾ ਸੜਨਾ ਵੀ ਤੱਕਿਆ? ਨਹੀਂ, ਮੈਨੂੰ ਸੁਰਤ ਨਹੀਂ, ਮੈਂ 2-3 ਮਹੀਨੇ ਨਾਲ ਸੋ। ਅੱਛਾ, ਸੁਣਨੇ ਤੇ ਉਹ ਸੋਨਾ ਸੁਣਨਾ ਤਾਂ ਬਿਲਕੁਲ, ਕਿ ਸਭ ਤੋਂ ਪਹਿਲੀ ਅੱਗ ਜਿਹੜੀ ਹੈ ਕੋਟਾ ਸ਼ਹਿਰ ਇੱਥੋਂ ਸ਼ੁਰੂ ਹੋਈ। ਬਿਲਕੁਲ, ਫਿਰ ਅੱਗੇ ਪਿੱਛੇ ਭੜਕੜਿਆਂ ਭੜਕੜਿਆਂ ਮੁਸਲਮਾਨ ਤਮਾਮ ਹੱਲੀ ਖਲਦੇ ਮਾਰਨੇ ਸ਼ੁਰੂ ਕਰ ਦਿੱਤੇ ਨੇ, ਅੱਗੀ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕੋਈ ਦੱਸਣੇ ਨੇ ਕਿ ਵਜ੍ਹਾ ਕੀ ਬਣੀ?
ਇਹ ਕੁਝ ਨਹੀਂ ਪਤਾ। ਅੱਛਾ ਤੁਸੀਂ ਹੁਣ ਅਗਰ ਤੁਸੀਂ ਨੇ ਬਾਵੇ ਹਲੇ ਵੀ ਇੰਡੀਆ ਵਿੱਚ ਜ਼ਿੰਦਾ ਵੇ ਜੀ ਜੀ ਠੀਕ ਹੈ ਜੀ ਉਹਨਾਂ ਕੋਲ ਗੱਦੀ ਹੈ ਬਾਬਾ ਗੁਰੂ ਨਾਨਕ ਦੀ ਗੱਦੀ ਹੈ ਜੀ ਜੀ ਔਰ ਕਹਿ ਲਵੋ ਤੁਸੀਂ ਬੇਦੀ ਪਰਿਵਾਰ ਦੀ ਗੱਦੀ ਹੈ ਜੀ ਤੇ ਉਹ ਬੜੇ ਲੋਕ ਮੰਨਣੇ ਨੇ ਬੇਦੀ ਪਰਿਵਾਰ ਨੂੰ ਕਿਉਂਕਿ ਬਾਬਾ ਗੁਰੂ ਨਾਨਕ ਸਾਹਿਬ ਸਿੱਖ ਮਜ਼ਹਬ ਦੇ ਪਹਿਲੇ ਕੀ ਤੁਹਾਡੀ ਗੱਲ ਢੋਕਣ ਹੋਣੀ ਬਜ਼ੁਰਗ ਮੇਰੇ ਗੱਲ ਦੱਸਦੇ ਸਨ ਕਿਉਂਕਿ ਮੈਂ ਚੌਥੀ ਜਮਾਤ ਪੜ੍ਹਨਾ ਸਾਂ ਜਿਹੜੇ ਬਜ਼ੁਰਗ ਫੌਤ ਹੋਏ ਉਹ ਦੱਸਦੇ ਸਨ ਕਿ ਸਾਰੀਆਂ ਕੌਮਾਂ ਦੀ ਸਰਦਾਰ ਕੌਮ ਸਾਡੀ ਹੈ ਬੇਦੀ ਪਰਿਵਾਰ ਹਾਂ ਬੱਲੇ ਠੀਕ ਇਹ ਜਿਤਨੇ ਵੀ ਹੈ ਬੁੱਧ ਮਜ਼ਹਬ ਹਨ ਸਾਰਿਆਂ ਦੇ ਅਸੀਂ ਸਰਦਾਰ ਹਾਂ ਸਹੀ ਇਹ ਵੱਲ ਦੌਰ ਦੱਸਦੇ ਸਨ ਸਿੱਖ ਮਜ਼ਹਬ ਯਾਨੀ ਕਿ ਤੁਸੀਂ ਸਿੱਖ ਮਜ਼ਹਬ ਆਖੋ ਹਾਂਜੀ ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਚੱਲਾਂ ਨੌਰਥ ਵੈਸਟ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਲੈਂਗੁਏਜ ਦਾ ਫਰਕ ਹੈ ਲਿਹਾਜ਼ਾ ਇਹਨੂੰ ਕੋਈ ਬੰਦਾ ਕਿਸੇ ਹੋਰ ਪਾਸੇ ਨਾ ਲੈ ਕੇ ਜਾਵੇ ਇਸ ਗੱਲ ਨੂੰ ਇਸ ਲਈ ਕਿਉਂਕਿ ਲਫਜ਼ ਜਿਹੜੇ ਨੇ ਉਹ ਚੇਂਜ ਨੇ ਪਹਾੜੀ ਪੰਜਾਬੀ ਜਿਹੜੀ ਹੈ ਉਹ ਸੈਂਟਰ ਪੰਜਾਬੀ ਨਾਲ ਥੋੜ੍ਹੀ ਜਿਹੀ ਵੱਖਰੀ ਹੈ ਸੋ ਪੇਸ਼ਗੀ ਮਾਜ਼ਰਤ ਹੈ ਇਸ ਵਾਸਤੇ ਅੱਛਾ ਬਾਬਾ ਜੀ ਮੈਨੂੰ ਹੋਰ ਇੱਕ ਗੱਲ ਦੱਸੋ ਤੁਸੀਂ ਜੀ ਅੱਬੇ ਹੋਰ ਜਿਹੜੇ ਨੇ ਪਹਿਲੇ ਫੌਤ ਹੋਏ ਜਾਂ ਅੰਮੀ ਹੋਰ ਅੱਬੇ ਹੋਰ ਪਹਿਲੇ ਫੌਤ ਅੱਬੇ ਹੋਰਾਂ ਬਾਰੇ ਕੀ ਦੱਸਣੇ ਸਨ ਬਾਹਰ ਜਨਾਬ ਜਿਸ ਵਕਤ ਮੁਸਲਮਾਨ ਹੋਏ ਉਹਨਾਂ ਆਪਣੇ ਘਰ ਦੇ ਅੱਗੇ ਤੁਸੀਂ ਦੇਖੀ ਹੋ ਸੀ ਉਸ ਦਿਨ ਗਏ ਹੋ ਉਹ ਮਰਕਜ਼ੀ ਜਾਮਿਆ ਮਸਜਿਦ ਉਹਨਾਂ ਸ਼ੁਰੂ ਕਰਾਈ ਜੀ ਜੀ ਇੱਥੇ ਠੱਕਰ ਦੁਆਰਾ ਸੀ ਸਾਡੀ ਫੈਮਿਲੀ ਦਾ ਕਿੱਥੇ ਇਹ ਜਿੱਥੇ ਮਸਜਿਦ ਹੈ ਅੱਛਾ ਗੁਰਦੁਆਰਾ ਸੀ ਹਾਂ ਤੇ ਉਹ ਗੁਰਦੁਆਰਾ ਮੁਸਲਮਾਨਾਂ ਵੱਢੀ ਛੱਡਿਆ ਨਾ ਲਾਲਚਾ ਵਿੱਚ ਤੂੰ ਫਿਰ ਵਾਲਦ ਹੋਰਾਂ ਜਿਹੜਾ ਚੰਦਾ ਇਕੱਠਾ ਸ਼ੁਰੂ ਕੀਤਾ ਭਾਈ ਮਸਜਿਦ ਬਣਵਾ ਦੋ ਮੁਸਲਮਾਨ ਬੰਦੇ ਜਿਹੜੇ ਸਹੀ ਨੇਕ ਬੰਦੇ ਸੀ ਕੁਪਤਾਨ ਹੁਕਮਦਾਰ ਮੌਜਿਆ ਥਲਾ ਰਾਜਾ ਕਰਮਦਾਰ ਥੋਏ ਨਾ ਉੱਥੇ ਗ੍ਰਹਿਣ ਇਹ ਨਾਰ ਅਲੀ ਗਏ ਚੰਦਾ ਜਿਹੜੇ ਸ਼ੁਰੂ ਕੀਤਾ ਨੇ ਕੁਝ ਬੰਦਿਆਂ ਇਤਰਾਜ਼ ਕੀਤਾ ਕਿ ਇੱਥੇ ਠੱਕਰ ਦੁਬਾਰਾ ਸੀ ਇੱਥੇ ਮਸਜਿਦ ਨਹੀਂ ਹੋਣੀ ਚਾਹੀਦੀ ਬਿਲਕੁਲ ਬਿਲਕੁਲ ਫਿਰ ਪੁਰਾਣੇ ਲੋਕ ਸੀ ਨਹੀਂ ਸੀ ਬਣਾਉਣ ਦੇਣੇ ਨਾ ਫਿਰ ਵਾਲਦ ਸਾਹਿਬ ਗੇਨ ਗੋਲੜਾ ਸ਼ਰੀਫ ਅੱਛਾ ਖਵਾਜਾ ਪੀਰ ਮਿਹਰ ਅਲੀ ਸ਼ਾਹ ਨੇ ਬੇਟੇ ਬਾਬੂ ਜੀ ਜ਼ਿੰਦਾ ਸਨ ਬਾਬੂ ਜੀ ਨਾਲ ਗੱਲ ਕੀਤੀ ਨਹੀਂ ਉਹਨਾਂ ਆਖਿਆ ਅਗਰ ਠੱਕਰ ਦੁਬਾਰਾ ਮੌਜੂਦ ਹੈ ਤਾਂ ਉਸਨੇ ਉੱਥੇ ਮਸਜਿਦ ਬਣਾ ਦਿਓ ਉਹ ਫਿਰ ਮਸਜਿਦ ਸ਼ੁਰੂ ਕੀਤੀ ਨੇ ਗੁਰਦੁਆਰਾ ਤਾਂ ਖਤਮ ਹੋ ਚੁੱਕਿਆ ਗੁਰਦੁਆਰਾ ਖਤਮ ਹੋ ਚੁੱਕਾ ਸੀ ਇੱਕ ਬੰਦੇ ਕੋਲ ਲੁੱਟ ਮਤਲਬ ਟਾਣੇ ਦਾ ਨਹੀਂ ਸੀ ਕਿਹਾ ਕਿ ਟਾਓ ਨਾ ਉੱਤੇ ਬਣਾ ਦਿਓ ਲੇਕਿਨ ਗੁਰਦੁਆਰਾ ਨਾ ਟਾਇਓ ਗੁਰਦੁਆਰਾ ਤਾਂ ਉਸ ਲਈ ਪਹਿਲੇ ਹੀ ਖਤਮ ਸੀ ਪਹਿਲੇ ਖਤਮ ਸੀ ਉਹ ਫਿਰ ਬਾਰਾਦਰੀ ਸ਼ਕਲ ਹੀ ਜਿਹੜਾ ਨਾ ਮਸਜਿਦ ਬਣਵਾਈ ਸੱਟੀ ਨੇ ਉਹ ਫਿਰ ਕਾਫੀ ਅਰਸਾ ਚੱਲ ਨਹੀਂ ਰਹੀ ਉਸ ਤੋਂ ਬਾਅਦ ਕੁਝ ਚੰਦ ਬੰਦੇ ਹੱਲੇ ਜਿਨ੍ਹਾਂ ਪਹਿਲੇ ਇੱਕ ਬੰਦੇ ਮਸਜਿਦ ਨੇ ਮਨਾਰੇ ਬਣਾਏ ਮੁੜ ਕੇ ਅੱਲਾ ਨਾ ਪਿਆਰਾ ਇੱਕ ਸਾੜਾ ਪੈਨ ਹੋਈ ਸੀ ਉਸ ਚੰਦਾ ਜਮ੍ਹਾਂ ਕੀਤਾ ਮਸਜਿਦ ਕਿਉਂ ਚੋਣੀ ਸੀ ਮਸਜਿਦ ਚੋਣੀ ਸੀ ਜੀ ਜੀ ਉਹਨਾਂ ਜਿਹੜਾ ਤਾਂ ਫਿਰ ਚੰਦਾ ਜਮ੍ਹਾਂ ਕਰੀ ਮਸਜਿਦ ਸ਼ਹੀਦ ਕਰਾਈ ਤਾਂ ਬਣਵਾਈ ਨੇ ਜਿਹੜੀ ਇਸ ਵਕਤ ਮਰਕਜ਼ੀ ਜਾਮਿਆ ਮਸਜਿਦ ਥੋਆ ਅਸੀਂ ਬੇਹੁਰਾਂ ਨੇ ਕਬਰ ਦੇਖ ਕੇ ਆਏ ਬਿਲਕੁਲ ਉਜਾੜ ਬੀਆ ਬਾੜ ਵਿੱਚ ਉਹ ਪਹਾੜ ਨਹੀਂ ਚੋਟੀ ਦੇ ਕੇ ਬਜ਼ੁਰਗੋ ਕਿ ਮੈਂ ਘਰ ਹੈ ਹੀ ਕੋਈ ਨਾ ਦੱਸਾਂ ਤੇ ਦਫਨਾਈ ਨੇ ਉੱਥੇ ਕਬਰ ਨਾਲ ਨਿਸ਼ਾਨ ਮਿਟ ਚੁੱਕਾ ਸੀ ਇਹ ਇਸ ਬੱਚੇ ਦਾ ਭਲਾ ਹੋਵੇ ਜਿਸ ਜਾ ਕੇ ਯਾਦਾਸ਼ਤ ਤਾਜ਼ਾ ਕੀਤੀ ਸੀ ਦੁਬਾਰਾ ਤਾਜ਼ਾ ਕੀਤੀ ਸਾਡੇ ਬਾਪ ਦਾ ਵੀ ਨਿਸ਼ਾਨ ਮੌਜੂਦ ਸੀ ਮੈਨੂੰ ਪਤਾ ਸੀ ਕਿ ਇੱਥੇ ਨਿਸ਼ਾਨ ਹੈ ਅੱਛਾ ਪਰ ਉਹ ਵੀ ਇਸ ਬੱਚੇ ਬਣਵਾਇਆ ਸਹੀ ਹੈ ਮਤਲਬ ਕਿ ਤੁਸਾਂ ਕੀ ਕਰਨੇ ਰਹੇ ਹੋ ਸਾਰੀ ਜ਼ਿੰਦਗੀ ਬਸ ਤਾਂ ਕਈ ਖਾਣਾ ਰਹੇ ਮਾਈ ਬਾਪ ਮਰ ਕੇ ਭਰਾ ਸੀ ਜੀ ਜਿਹੜਾ ਤਾਂ ਸਭ ਤਬਾਹੀ ਪੜ ਸਾਡੀ ਘਰ ਨਹੀਂ ਮੰਗ ਕੇ ਵੀ ਖਾਦਾ ਐਵੇਂ ਹੁਣ ਬੜੇ ਹਾਰ ਮਾਰ ਨਵਾਬਾਂ ਦੇ ਧੀ ਪੁੱਤਰ ਔਰ ਮੰਗਣਾ ਵੀ ਪਿਆ ਓਏ ਹੋਏ ਕੀ ਪੈਗਾਮ ਦੇਣਾ ਚਾਹੋਗੇ ਆਪਣੇ ਬਾਬਿਆਂ ਜਿਹੜੇ ਬਾਬੇ ਇਸ ਵੇਲੇ ਮੌਜੂਦ ਨੇ ਕਿਉਂਕਿ ਬਾਬੇ ਤੁਸਾਂ ਨੇ ਖੂਨ ਤਾਂ ਰਿਸ਼ਤਾ ਤਾਂ ਨਹੀਂ ਬਦਲਣਾ ਮਜ਼ਹਬ ਬੇਸ਼ੱਕ ਬੰਦੇ ਦਾ ਬਦਲ ਜਾਵੇ ਉਹਨਾਂ ਨੂੰ ਇਹ ਪਾਗਾ ਦੇਣਾ ਚਾਹਣਾ ਕਿ ਮੈਂ ਮੁਸਲਮਾਨ ਹਾਂ ਪਰ ਤੁਸਾਂ ਦੀ ਪੋਤਰੀ ਦਾ ਬੇਟਾ ਆ ਤੁਸਾਂ ਦੀ ਨਸਲ ਹੀ ਚੁਬੋ
ਸਾਨੂੰ ਜ਼ਿਆਦਾ ਇਜਾਜ਼ਤ ਦਿੱਤੀ ਜਾਏ ਕਿ ਤੂੰ ਸਾਡੀ ਜਾਇਦਾਦ ਹੀ ਤੂੰ ਕੁਝ ਨਾ ਕੁਝ ਲੱਭਣਾ ਚਾਹੀਦਾ। ਤੁਸੀਂ ਜਿਹੜੀਆਂ ਪੱਗਾਂ ਰੱਖੀਆਂ ਕਿ ਵੀ ਸਾਡੇ ਬਾਬੇ ਆਸਣ ਨੇ ਹਰ ਸਾਲ ਤੁਸੀਂ ਪੱਗਾਂ ਰੱਖਣੇ ਹੋ, ਪੱਗਾਂ ਉਹ ਕਿਸ ਲਈ ਪੱਗਾਂ ਲੈਣੇ ਹੋ ਤੁਸੀਂ, ਕਿਸ ਕੀ ਬੰਸੋ ਪੱਗਾਂ? ਵੈਸੇ ਸ਼ੌਕੀਆ ਦੋ ਤਿੰਨ ਪੱਗਾਂ ਮੈਂ ਰੱਖੀਆਂ ਹੁਣ, ਘਰੇ ਮੌਜ ਅੱਛਾ ਬੰਨੀ ਤਾਂ ਫਿਰ ਰਹੇ ਹੋ, ਨਹੀਂ ਤਾਂ ਟੀ ਹੋਣ। ਦਿਲ ਪਰੇਸ਼ਾਨ ਤਾਂ ਹੋਣਾ ਕਿ ਵੀ ਨਵਾਬਾਂ ਦੀ ਔਲਾਦ ਸਾਂ ਸਾ ਗਲੀਆਂ ਵਿੱਚ ਰੁਲ ਗਏ ਜਿਸ ਤਰ੍ਹਾਂ ਬੇਹੋਰ ਦੱਸਣੇ ਸੇ, ਆਖਰ ਮਨ ਵਿੱਚ ਆਉਣਾ ਤਾਂ ਉਸੀ ਇੱਕ ਕਲਰ ਦੀਆਂ ਗਲੀਆਂ 'ਚ ਜਦੋਂ ਜਾਂਦੇ ਹੋ ਇੱਕ ਆਮ ਬੰਦੇ ਬਣ ਕੇ। ਜਿਸ ਤਰ੍ਹਾਂ ਬਲ ਲੈ ਨਜ਼ਦੀਕ ਉਹ ਲੱਗਣਾ ਬਈ ਸਦਰਾਜ ਤੂੰ ਜਾ ਰਹੀ ਹੋ ਚੜੇ ਕਿ ਇਹ ਉਹ ਸੀ ਜਿਹੜਾ ਕਲਰ ਦਾ ਬਾਦਸ਼ਾਹ ਸੀ, ਅੱਜ ਗਏ ਉਜੜ ਪੁੱਜੜ ਗਏ ਉਹ ਬਲ ਵੀ ਸਦਰਾਜ ਆ ਬਈ ਪਿਆ ਵਾ ਖਾਲੀ ਹੈ ਬਿਲਕੁਲ, ਪਹਿਲੇ ਸਕੂਲ ਸਾ ਹੁਣ ਖਾਲੀ ਹੈ। ਅਰਬਾਬ ਇਖਤਿਆਰ ਕੀ ਕਿਹਾ ਅਕਸੋ ਕਿ ਕਿਸ ਤਰ੍ਹਾਂ ਕੁਝ ਐਸਾ ਹੋਣਾ ਚਾਹੀਦਾ ਕਿ ਜਿਹਦੇ ਨਾਲ ਲੋਕ ਆਪਸ 'ਚ ਮਿਲੀ ਸਕਣ, ਯਾਦਾਂ ਤਾਜ਼ੀਆਂ ਹੋਣ ਤਾਂ ਬੜਾ ਕੁਝ ਸਹੀ ਹੋ ਸਕਦਾ। ਚਲੋ ਜੀ, ਇੱਕ ਸਰ ਮਿਲਿਆ ਨਿੰਦਰ ਸਿੰਘ ਬੇਦੀ ਜਿਹੜਾ ਕ੍ਰਿਕਟ ਖੇਡਣਾ, ਤੁਹਾਨੂੰ ਮਿਲਿਆ? ਉਹ ਇੱਥੇ ਪਿੰਡੀ ਆਇਆ ਕ੍ਰਿਕਟ ਖੇਡਣ ਦੇ ਮਿਲਿਆ ਮੈਂ। ਕੀ ਨਾਮ ਉਹਨਾਂ ਦਾ ਸੀ? ਨਰਿੰਦਰ ਸਿੰਘ ਜੀ ਹਾਂ, ਬੇਦੀ ਬੇਦੀ। ਉਸ ਮੈਨੂੰ ਤਾਰਫ ਹੀ ਕਰਾਇਆ ਕਿ ਮੈਂ ਤੁਹਾਡੇ ਖਾਨਦਾਨ ਹੀ ਤੂੰ ਬੇਦੀ ਖਾਨਦਾਨ ਨਾ, ਔਰ ਤੁਸੀਂ ਤੁਸੀਂ ਕਿਸ ਤਰ੍ਹਾਂ ਲੱਭਿਆ ਉਹਨੇ ਬੇਦੀ ਨੇ? ਉੱਤੇ ਕਰੋ ਮੈਂ ਨਹੀਂ ਖਬਰ ਮਿਲੀ ਨਾ ਕਿ ਭਾਈ ਉਹ ਆਉਣਾ ਪਿਆ ਇੱਥੇ ਕ੍ਰਿਕਟ ਖੇਡਣ ਤੇ। ਅੱਛਾ, ਮੈਂ ਖੁਦ ਚਲਾ ਗਿਆ ਗਰਾਊਂਡ ਵਿੱਚ, ਮੈਂ ਜਾ ਪੁੱਛਿਆ ਕਿ ਭਾਈ ਨਿੰਦਰ ਸਿੰਘ ਬੇਦੀ ਇੰਡੀਆ ਚੋਂ ਜਿਹੜਾ ਆਇਆ ਖੇਡਣ ਵਾਸਤੇ, ਮੈਂ ਉਸ ਕੀ ਮਿਲਣਾ ਚਾਹੁੰਦਾ। ਉਹ ਫਿਰ ਮਿਲਿਆ, ਮੈਂ ਉਸ ਨਾਲ ਗੱਲਬਾਤ ਕੀਤੀ, ਉਸ ਆਖਿਆ ਮੈਂ ਤੁਸਾਂ ਨਹੀਂ ਪਾਜੀ ਲਗਣੀ ਜਿਸ ਨਾਲ ਬੇਟਾ ਆ। ਅੱਲਾ ਅੱਲਾ, ਠੀਕ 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 ਠੀਕ, ਇਹਦਾ ਮਤਲਬ ਹੈ ਕਿ ਜਿਹੜੀ ਤੁਸੀਂ ਦੱਸਣੇ ਹੋ ਤੁਸਾਂ ਦੀ ਬੜੀ ਭੈਣ ਹੈ ਜੀ? ਹਾਂ, ਜਿਹੜੀ ਬੜੀ ਭੈਣ ਸੀ ਤੁਹਾਡੀ ਜੀ ਜੀ, ਜਿਹੜੀ ਤੁਸੀਂ ਦੱਸਿਆ ਕਿ ਜਿਹੜੇ ਉਧਰ ਚਲੇ ਗਏ ਸੀ ਉਸ ਦਾ ਬੇਟਾ ਸੀ ਉਹ ਭਾਈ? ਪਾਂਜੀ ਨਾ ਬੇਟਾ। ਅੱਛਾ, ਪਾਂਜੀ ਨਾ ਬੇਟਾ, ਪਾਂਜੀ ਜਿਹੜੀ ਹੈ ਤੇ ਬਾਬਿਆਂ ਨੇ ਘਰਾਂ ਵਿੱਚ ਹੈ, ਤੁਸਾਂ ਦੀ ਪਾਂਜੀ ਹੈ। ਠੀਕ ਹੋ ਗਿਆ, ਜਸਵੰਤ ਕੌਰ ਦੀ ਬੇਟੀ ਹੈ, ਜਸਵੰਤ ਕੌਰ ਦੀ ਬੇਟੀ ਦਾ ਬੇਟਾ ਸੀ ਅੱਗੋਂ ਜੀ, ਤੁਹਾਡਾ ਦੋਹਤਰ ਮਾਣ ਲੱਗਾ ਨਾ ਜੀ? ਆ ਤੇ ਹੁਣ ਅਗਰ ਬੇਦੀ ਸਾਹਿਬ ਸੁਣਨੇ ਹੋਣ ਜਾਂ ਉਹ ਕ੍ਰਿਕਟਰ ਜਿਹੜੇ ਨੇ ਸੁਣਨਾ, ਉਹਨਾਂ ਦੇ ਨਾਮ ਕੇ ਪੈਗਾਮ ਦੇ ਸੋ? ਸਲਾਮ ਦੁਆ ਹੋਰ ਕੀ ਕਰਨਾ, ਕਿਉਂਕਿ ਉਹ ਤਾਂ ਆਪਣੀ ਗੁਰਮੁਖੀ ਚ ਜੋ ਲਿਖਣੇ ਨੇ ਉਹ ਸਾਰੀ ਤਾਂ ਸਮਝ ਨਹੀਂ ਸਕਦੇ। ਜੇ ਅਗਰ ਤੁਸਾਂ ਕੀ ਕੋਈ ਮਿਲਣ ਵਾਸਤੇ ਆਉਣਾ ਚਾਹੇ? ਮਿਲਣੇ ਤੇ ਆਉਣਾ ਚਾਹੇ ਤਾਂ ਮਿਲ ਸਨ, ਅਸੀਂ ਜੀ ਕਰਕੇ ਮਿਲ ਸਾਂ ਤੁਹਾਨੂੰ। ਕੀ ਦੱਸਾਂ ਭਾਈ, ਮੈਂ ਤੁਹਾਡੇ ਖਾਨਦਾਨ ਹੀ ਚੋ। ਬਿਲਕੁਲ ਠੀਕ ਹੈ ਬਾਬਾ ਜੀ, ਤੁਸਾਂ ਮਾਈਕ ਦਿਓ ਜ਼ਰਾ ਮੈਂ। ਤੁਸੀਂ ਸਟੋਰੀ ਸੁਣੀ ਬਾਬਾ ਜੀ ਦੀ ਕਿ ਬਾਬਾ ਜੀ ਇਕੱਲੇ ਹੀ ਰਹਿ ਗਏ, ਕਿਉਂ ਇਕੱਲੇ ਰਹਿ ਗਏ? ਕਿਉਂਕਿ ਇੱਥੇ ਕੋਈ ਰਿਸ਼ਤੇਦਾਰ ਹੀ ਨਹੀਂ ਸੀ ਬਚਿਆ, ਔਰ ਉਸ ਤੋਂ ਬਾਅਦ ਇਹਨਾਂ ਨਾਲ ਕੀ ਬੀਤੀ? ਥੋੜ੍ਹੀ ਦੇਰ ਬਾਅਦ ਹਾਜ਼ਰ ਹੁੰਦੇ ਹਾਂ, ਅਸੀਂ ਤੁਹਾਨੂੰ ਫਿਰ ਸੁਣਾਵਾਂਗੇ ਕਿ ਬਾਬਾ ਜੀ ਨਾਲ ਕੀ ਬੀਤੀ। ਫਿਲਹਾਲ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਵਿਛੋੜਾ, ਆਲ ਰਾਈਟਸ ਆਰ ਰਿਜ਼ਰਵ ਬਾਏ ਰੇਡੀਓ ਸਾਡੇਵਾਲਾ ਐਂਡ ਵੈਬ ਟੀ ਵੀ ਸਾਡੇਵਾਲਾ, ਔਰ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ। ਬਾਬਾ ਜੀ, ਔਰ ਵਿਛੋੜਾ ਕਿੱਥੇ ਲੈ ਕੇ ਅਸੀਂ ਪਹੁੰਚੇ ਸੀ? ਤਹਿਸੀਲ ਕਲਰ ਸਹੀਦਾਂ ਭਾਈ ਅਲੀ ਬੰਦ ਦੇ ਉੱਤੇ, ਔਰ ਥਵਾ ਖਾਲਸਾ ਦੇ ਮਿਡਵੇ ਦੇ ਵਿੱਚ, ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਦੀ 18ਵੀਂ ਤੋਂ 19ਵੀਂ ਕੁੱਲ, ਯਾਨੀ ਕਿ ਬਾਬਾ ਖੇਮ ਸਿੰਘ ਬੇਦੀ ਦੇ ਕਹਿ ਲਵੋ ਤੁਸੀਂ ਕਿ ਪੋਤਰੇ ਕਹਿ ਲਵੋ, ਉਹਨਾਂ ਦੇ ਜਿਹੜੇ ਨੇ ਉਹ ਮੌਜੂਦ ਨੇ, ਜਾਂ ਪੜ੍ਹਨ ਵਾਸਤੇ ਕਹਿ ਲਵੋ ਤੁਸੀਂ ਉਹ ਮੌਜੂਦ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਦੁਬਾਰਾ ਹਾਜ਼ਰ ਹੁੰਦੇ ਹਾਂ।